Welcome to this episode of the Harpreet Singh Show. I'm your host Harpreet Singh from Surrey, British Columbia, Canada. ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡੇ ਨਾਲ ਇੱਕ ਐਸੀ ਸ਼ਖਸੀਅਤ ਦੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਅਤੇ ਜਦੋਂ ਅਸੀਂ ਬਾਸਕਟਬਾਲ ਦੀ ਗੱਲ ਕਰਦੇ ਹਾਂ ਤਾਂ ਟੋਰਾਂਟੋ ਰੈਪਟਰਸ ਦੀ ਗੱਲ ਹੁੰਦੀ ਹੈ ਤਾਂ ਉਹ ਇੱਕ ਤਰ੍ਹਾਂ ਦਾ ਸਿਨੋਨਿਮਸ ਨਾਂ ਹੈ ਉਹਨਾਂ ਦਾ ਸੁਪਰ ਫੈਨ ਨੈਬ ਪਾਰਟੀਆ ਨਾਲ। ਆਓ ਅੱਜ ਨਾਲ ਗੱਲਬਾਤ ਕਰਕੇ ਤੁਹਾਡੀ ਮੁਲਾਕਾਤ ਕਰਵਾਉਂਦੇ ਅਤੇ ਨਾਲ ਇਹਨਾਂ ਦੀ ਜ਼ਿੰਦਗੀ ਦੇ ਕੁਝ ਅਹਿਮ ਪਹਿਲੂਆਂ ਤੋਂ ਤੁਹਾਨੂੰ ਜਾਣੂ ਕਰਾਉਂਦੇ ਹਾਂ ਅਤੇ ਨਾਲ ਹੀ ਖਾਸ ਤੌਰ ਉੱਤੇ ਇੱਕ ਫਿਲਮ ਇਹਨਾਂ 'ਤੇ ਬਣੀ ਹੈ ਜਿਸਦਾ ਨਾਂ ਹੈ ਸੁਪਰ ਫੈਨ ਦ ਸਟੋਰੀ ਆਫ ਨੈਬ ਭਾਟੀਆ। ਸੋ ਲੈਟਸ ਵੈਲਕਮ ਨੈਬ ਭਾਟੀਆ ਐਂਡ ਕੰਟੀਨਿਊ ਵਿਦ ਦ ਡਿਸਕਸ਼ਨ। ਨੈਬ ਜੀ, ਜੈ ਨੂੰ ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਪ੍ਰੋਗਰਾਮ। Everybody virtually knows you in Canada, whoever is associated with sports and especially when it comes to basketball. So tell us your journey. Since 1995, we know you have never ever missed any home game of the Raptors. Thoda interest kis tarah baneya as an engineer to leke tusi a super fan bane, thodi ji journey bare sanu dasso. Okay, you know, basically I came in 84 during a very tough period, jadon ke Hindustan vich especially Delhi vich both anti-Sikh riots chal rahe san, and after that being in New Delhi, it was affected. That was the area which was affected the most, and the businesses, there was no place which was safe for Sikhs at home or even about temples. And as everybody knows, lot of thousands of Sikhs were massacred during that time. Lot of Sikhs businesses were finished and burned during that time. And that's the time Udhu Asi decided kita as a family that we are going to move out of India. And me and my wife were the first one to migrate to Canada in 1984. Mm-hmm. So that's where my journey started in Canada. And, I was a mechanical engineer, like you mentioned, but at that time for a Sikh with a turban and beard, there was very hard to get a job in the engineering field. So I did odd jobs to support myself. I rented a basement for $340 in Malton, Ontario. And, I basically did the landscaping, janitorial job, another miscellaneous job, trying to make my ends meet. And finally, I ended up in a car business as a car salesman. Mm-hmm. And very first day, I would say, my journey started in a way that I wouldn't say discrimination, but there were speed bumps. As I entered the showroom to start my first day, people called me name like towel head, underwear head and all that. And, you know, on that day, I decided that I have to work harder than hard if I want to survive in that environment. And, you know, with that, I sold 127 cars. It was a record then. It still is a record moving forward. Now I have, five dealerships and, I have 270 employees. And then in 95, when the Raptors came, I bought two tickets to experiment this sports of basketball. And that's how I started my Raptor journey. Mm-hmm. Wonderful. As every immigrant who comes over here struggles and then he or she becomes a success story. But yours is a different one. So in India, were you interested in basketball that you bought these tickets and started going over there? Or is there something behind this also? No, my interest started while I was working in Canada. I used to watch the games on television, watching Michael Jordan, Dr. J, Larry Bird and all that. That's how my interest built up. अच्छा, एक गल आती है जी कि ऑफकोर्स दीज टिकट्स आर लिटल एक्सपेंसिव एंड वैन यू आर न्यू यू नो योर फोकस इज नॉट ऑन दीज थिंग्स एंड स्पेशली द फैमिली इन्वायरमेंट यू प्रॉबली ट्राई टू स्पेंड दैट मनी समवेयर एल्स बट एवरी टाइम वेन एवर अ गेम वॉज हेल्ड यू टुक आउट मनी एंड बॉट द टिकट्स एंड वेंट ओवर देयर वॉज योर फैमिली ऑलवेज इन दिस फेवर और यू हैड टू फेस सम रेजिस्टेंस इन दिस ऑल्सो You know, we are Indians, you know, and in 1995, but by 95, I was pretty comfortable. You know, I had a home and I had a couple of cars. I was well settled by then. But my only thing was that I was only working 100 hours a week and I needed some let out, you know, mm-hmm. especially being in the car business. Then also, if I decided that I would buy two tickets, ਤੇ ਉਹ ਟਿਕਟਾਂ ਖਰੀਦੀਆਂ ਤੇ ਮੈਨੂੰ ਪਹਿਲੇ ਦਿਨ ਤੋਂ ਹੀ ਬਾਸਕਟਬਾਲ ਨਾਲ ਪਿਆਰ ਹੋ ਗਿਆ ਦ ਵੇ ਐਨ ਬੀ ਏ ਹੈਜ਼ ਡਿਜ਼ਾਈਨ ਦਿਸ ਗੇਮ ਐਂਡ ਆਈ ਸਟਾਰਟਡ ਗੋਇੰਗ ਟੂ ਆਲ ਦ ਗੇਮਸ ਆਈ ਸਟਾਰਟਡ ਵਿਦ ਟੂ ਟਿਕਟਸ ਨਾਓ ਆਈ ਹੈਵ 13 ਟਿਕਟਸ ਇੰਕਲੂਡਿੰਗ 4 ਕੋਰਟ ਸਾਈਡ ਟਿਕਟਸ ਬਟ ਯੂ ਨੋ ਆਈ ਹੈਵ ਨੈਵਰ ਮਿਸਡ ਏ ਮਿਨਟ ਆਫ ਏ ਗੇਮ ਸਿੰਸ ਦੈਨ ਵੰਡਰਫੁਲ
So when did you started getting that recognition that this gentleman wearing a turban is always in the game? How did that happen? Well, in 98-99 season, Isaiah Thomas was the president and general manager for the Raptors, and he used to see me cheering on. I was young at the time. मैं काफी जोरा शोरा नाल अपना पहला पहुंचना अखीर विच निकलना जोर खप बड़ी पांदा सा बट ऑल इन अ डिसेंट वे एंड ही नोटिस दैट आई गेस आई गॉट नोटिस बिकॉज ऑफ माय टर्बन एंड बियर्ड एवरीबॉडी नोटिस मी ऑल द प्लेयर्स अपोजिंग प्लेयर्स न्यू मी दैट आई एम ए सिख एंड आई एम सपोर्टिंग दिस गेम फ्रॉम माय हार्ट आई वाज पैशनेट अबाउट इट एंड वन डे He just called me and said that starting today, he gave me a jersey, said Super Fan 1, and I became, he made me the face of the Raptors. He called me, he gave me the title of Super Fan, and that's when I became the Super Fan. Wonderful. An interesting journey, an interesting start, but your commitment towards this game is very evident. मैं actually वो बस वो program शुरू की था जब मैं शेवज़ अंदर ना शुरू की था जो कोड कॉल। But एक जगह तो सी गलती नहीं मैं free हूँ सी आई program आम तौर पे तो डी turban ही एक तरह की hindrance ही बनी पर इसी चलते ही चलो सी कोई ना पर वो चाहिए वो जानते हो। Was there any time कल in 84 when कल जाना है ते airport तो छड़ना है छड़ रहा है। Was there any time when you thought कि यार अच्छा आम तौर पे जो देखा जाता है कि कल जा लोग turban जड़ी है कि नहीं वो ला देंगे नहीं ते job वास्ते या फिर काम वास्ते नहीं मैं हम तक कर रहा हूं बस मैं साथ में रेडियो ऑन हम तक कर रहा हूं कीपिंग यू योर टर्बन एंड कंटिन्यू एज यू आर। हां सर मैं ऐसा है कि मैं चलो बेस्ट ऑफ लक आज तो 54 साल पहला मेरी मां जड़ी के बड़ी एक जत्थेदार नहीं बड़ी डाडी मां है क्योंकि ਅਸੀਂ ਚਾਰ ਭਰਾ ਹਾਂ ਤੇ ਉਹ ਬੜੀ ਡਾਡੀ ਮਾਂ ਹੈ ਡੈਡੀ ਮੇਰੇ ਸਾਰਾ ਦਿਨ ਕੰਮ ਰਹਿੰਦੇ ਸਨ ਤੇ ਉਹਨੇ ਹੀ ਸਾਹਮਣਾ ਹੁੰਦਾ ਸੀ ਐਂਡ ਉਹਨਾਂ ਨੇ ਜਦੋਂ ਮੈਂ 16 ਸਾਲ ਦਾ ਹੋਇਆ ਤੇ ਉਹਨਾਂ ਨੇ ਮੈਨੂੰ ਕਿਹਾ ਪੁੱਤ ਮੇਰੇ ਕੋਲ ਆ ਕੇ ਬੈਠ ਮੈਂ ਬੈਠਾ ਚਲੋ ਬੈਸਟ ਆਫ ਤੇ ਲੱਕ ਮੇਰੀ ਮਾਂ ਬੜੀ ਰੋਬ ਵਾਲੀ ਸੀ ਟੋਰ ਵਾਲੀ ਸੀ ਔਰ ਅਸੀਂ ਸਾਰੇ ਉਹਨਾਂ ਕੋਲੋਂ ਡਰਦੇ ਸਾਂ ਤੇ ਉਹਨਾਂ ਨੇ ਮੈਨੂੰ ਇੱਕ ਦਿਨ ਬੁਲਾ ਕੇ ਪੁੱਛਿਆ ਬੇਟਾ ਮੈਂ ਨਾ ਤੇਰੇ ਕੋਲ ਤਿੰਨ ਚੀਜ਼ਾਂ ਮੰਗਣੀਆਂ ਨੇ ਮੈਂ ਕਿਹਾ ਹਾਂਜੀ ਅੰਮੀ ਜੀ ਤੇ ਉਹਨਾਂ ਨੇ ਮੈਨੂੰ ਕਿਹਾ ਬੇਟਾ ਤੂੰ ਇੱਕ ਦੇ ਸ਼ਰਾਬ ਨਹੀਂ ਪੀਣੀ ਇੱਕ ਤੂੰ ਸਮੋਕ ਨਹੀਂ ਕਰਨਾ ਪਰ ਤੂੰ ਪਗੜੀ ਕਦੇ ਨਹੀਂ ਉਤਾਰਨੀ ਵਾਲ ਕਦੇ ਨਹੀਂ ਕੱਟਨੇ ਤੇ ਮੈਂ ਉਸ ਦਿਨ ਮਾਤਾ ਜੀ ਨੂੰ ਹਾਂ ਕਰ ਦਿੱਤੀ ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ 54 ਸਾਲ ਬਾਅਦ ਵਿੱਚ ਵੀ ਮੈਂ ਉਹ ਪ੍ਰੋਮਿਸ ਹਾਲੇ ਤੱਕ ਧਿਆਨ ਰੱਖਿਆ ਹੈ ਤੇ ਇਹ ਜਿਹੜੀ ਹੈ ਮੂਵੀ ਇਹ ਇੱਕ ਤਰ੍ਹਾਂ ਦੀ ਇਟਸ ਅ ਪ੍ਰੋਮਿਸ ਕੈਪਟ ਮੇਰੀ ਜਿਹੜੀ ਜਰਨੀ ਹੈ ਉਹ ਪ੍ਰੋਮਿਸ ਕੈਪਟ ਦੇ ਅਰਾਊਂਡ ਹੀ ਸਾਰੀ ਚੱਲ ਰਹੀ ਹੈ। ਹਾਂਜੀ ਉਹ ਤੋਂ ਜਿਹੜੇ ਮੇਰੇ ਨਾਲ ਬਾਕੀ ਵੀਰ ਆਏ ਸਨ ਉਹਨਾਂ ਨੇ ਵਾਲ ਕਟਾਏ ਉਹਨਾਂ ਨੇ ਮੈਨੂੰ ਵੀ ਕਿਹਾ ਕਿ ਵੀ ਤੂੰ ਪਗੜੀ ਉਤਾਰ ਲੈ ਤੈਨੂੰ ਕੰਮ ਆਸਾਨੀ ਨਾਲ ਮਿਲ ਜਾਏਗਾ ਪਰ ਨਹੀਂ ਮੈਂ ਕਿਹਾ ਸੀ ਕਿ ਮੈਂ ਜੋ ਵੀ ਕਰਨਾ ਹੈ ਮੈਂ ਆਪਣਾ ਮਾਤਾ ਜੀ ਨੂੰ ਬਚਨ ਦਿੱਤਾ ਆਇਆ ਵੇ ਮੈਂ ਜੋ ਵੀ ਕਰਨਾ ਹੈ ਝੂਠ ਦਾ ਕੰਮ ਕਰ ਲਾਂਗਾ ਜੋ ਵੀ ਹੋਏਗਾ ਕੰਮ ਕਰ ਲਾਂਗਾ ਪਰ ਮੈਂ ਸਿੱਖੀ ਵਿੱਚ ਪੂਰੇ ਸਰੂਪ ਵਿੱਚ ਕਰਨਾ ਹੈ। ਵੰਡਰਫੁਲ ਜੀ ਨਾਵ ਜੀ ਛੋਟਾ ਜਿਹਾ ਸਮਾਂ ਇੱਕ ਬ੍ਰੇਕ ਦਾ ਬ੍ਰੇਕ ਲੈ ਲੈਂਦੇ ਹਾਂ 2 ਮਿੰਟਾਂ ਦੀ ਬ੍ਰੇਕ ਲੈਂਦੇ ਹਾਂ ਵਾਪਸ ਆਉਂਦੇ ਹਾਂ ਐਂਡ ਵੀਲ ਕੰਟੀਨਿਊ ਵਿਦ ਦ ਡਿਸਕਸ਼ਨ ਐਜ਼ ਟੂ ਹਾਊ ਯੂ ਸਟਾਰਟਡ ਵਿਦ ਦ ਸੁਪਰ ਫੈਨ ਫਾਊਂਡੇਸ਼ਨ ਐਂਡ ਨਾਓ ਅ ਫਿਲਮ ਹੈਜ਼ ਬੀਨ ਮੇਡ ਔਨ ਯੂ ਵਿਚ ਟੈਲਸ ਅਬਾਊਟ ਯੋਰ ਲਾਈਫ ਹਿਸਟਰੀ ਐਂਡ ਆਲਸੋ ਇਟਸ ਐਨ ਇਨਸਪੀਰੇਸ਼ਨ ਯੂ ਆਰ ਗੋਇੰਗ ਆਲ ਅਰਾਊਂਡ ਦ ਕੰਟਰੀ ਪ੍ਰਮੋਟਿੰਗ ਦਿਸ ਫਿਲਮ ਐਂਡ ਟੈਲਿੰਗ ਵਾਟ ਇਟ ਇਜ਼ ਆਲ ਅਬਾਊਟ ਸੋ ਵੀਲ ਟਾਕ ਆਲ ਅਬਾਊਟ ਦਿਸ ਆਫਟਰ ਦਿਸ ਸ਼ਾਰਟ ਬ੍ਰੇਕ। है जुल्म ढहाने का अंदाज भी कितना हसी हमारी जान पर बनाई है जब जब उसने अंगड़ाई ली कभी खामोश रहते हैं कभी शोर होता है मोहब्बत में शरारत का मजा कुछ और होता है दिल को जज्बात का तोहफा खामोशियों को बात का तोहफा खूबसूरती में जड़ी नजाकत अदाओं की चांद से मुखड़े को चांद सा तोहफा भरत ज्वेलर्स सच्चे प्यार की चमक जैसा फाइव बिजनेस सेंटर सरी की तुसी सरी डेल्टा रिचमंड एब्सफर्ड या वैंकूवर विच नवा घर बनाने बारे सोच रहे हो या फिर पुराने घर नु रेनोवेट करना चाहते हो तुहानू लोड़ है एक तजुर्बेकार बिल्डर एक क्रिएटिव इंटीरियर डिजाइनर दी जो तुहानू सही तरह गाइड कर सकन ते तुहाडे सुपने दे घर नु उसार सकन अज ही कॉल करो हरप्रीत या संदीप 604-825-9295 पापा तुसी अज क्यों उदास हो बेटा तेरे चाचा दी कोरोना वायरस करके डेथ हो गई है क्योंकि उसने मेरे कहन दे बावजूद भी टीका नहीं लगवाया चाचा जी तो पढ़े लिखे सेहतमंद अते रोज एक्सरसाइज करन वाले सन फिर उन्होंने टीका क्यों नहीं लगवाया उसनु डर सी कि इस टीके दे माड़े प्रभाव हो सकते हैं अते ए सुरक्षित नहीं है हालांकि मैं उन्हु बहुत समझाया कि ए सब अफवाहां हन अते ए टीके विज्ञानिका अते डॉक्टरां दी मेहनत अते खोज दा नतीजा हन पापा हुन तां साडे सारे परिवार दे मेंबरां नूं टीका जरूर लगवा लेना चाहिदा है
सिख हेल्थ फाउंडेशन दी अपील है कि आज ही वैक्सीनेशन करवाओ अते अपने नाल दया नु भी टीका लगवान दी प्रेरणा करो। आओ असि सिख हेल्थ फाउंडेशन दी इस मुहिम दा हिस्सा बनिए। कुदरत दे सौम्या दी वरतों आयुर्वेदा राही 5000 सालां तो चलदी आ रही है ते हुण कैनेडा विच ही बनाए गए हेल्थ कैनेडा वल्लों अप्रूव्ड 100% शुद्ध आयुर्वेदिक डाइटरी सप्लीमेंट्स दा लाभ ले सकदे हो। स्ट्रेस, एंजाइटी, इंसोमनिया, ब्लड शुगर, किडनी, ब्लैडर, हाजमा, आईसाइट या किसी भी किस्म दी बीमारी दा ऑर्गेनिक इलाज, जोड़ां दीआं दर्दां ते शरीरिक मसाज लई कई किस्म दे आयुर्वेदिक तेल भी उपलब्ध हन। होलसेल कीमतां लई कॉल 604-628-2003। स्वागत करते हैं जी एक बार फिर आप सब दा अज दे इस प्रोग्राम विच। मेरे आदरणीय नैब पार्टी आजवा उन्होंने गलबात करके खोज जानकारी लेने आ। जिस तरह पहले सेगमेंट उन्होंने दसिया उन्होंने जो सफर रहा कैनेडा एंड हाउ ही गॉट द टाइटल ऑफ सुपर फैन। लेट्स कंटिन्यू विद द डिस्कशन एंड लर्न मोर फ्रॉम हिम अबाउट हिज सक्सेस स्टोरी। Since that inaugural season, Nav has attended every home game and many road games for the Raptors' 25-year history. In honor of this dedication past Infinity League basketball and the Raptors, this past Saturday, ladies and gentlemen, Nav Bhatia became the first honoree of the new Superfan Gallery at the Naismith Memorial Basketball Hall of Fame. मैं करना नहीं, मैं दमन हूँ फिर करना मैंने कर लीजिए पता क्यों कई बार बच्चे Hey, I want to thank each everybody for making this happen, including the organization, Raptors, my buddy here, everybody. Thank you very much. So, Nav Bhatia ji, ਤੁਸੀਂ ਮੀਡੀਆ ਦੇ ਵਿੱਚ ਆਉਂਦੇ ਰਹੇ, ਤੁਹਾਡਾ ਨਾਂ ਅੱਗੇ ਆਉਂਦਾ ਰਿਹਾ, ਗੁਜਰਾਲ ਦਾ ਅਜੇ ਕੋਈ ਮੈਸੇਜ ਨਹੀਂ ਆ ਰਿਹਾ। ਰੈਕਗਨੀਸ਼ਨ ਦੈਟ ਯੂ ਗਾਟ ਟੂ ਬੀ ਅ ਫੈਨ ਆਫ ਸਮਥਿੰਗ ਇਜ਼ ਯੂ ਨੋ ਪਰਸਨਲ। ਆਈ ਥਿੰਕ ਉਹ ਕਹਿ ਰਿਹਾ ਸੀ ਨਾ, ਮੈਂ ਚੱਲਾਂਗਾ ਦੁਬਈ ਤੋਂ ਫੇਰ ਹੋਲਡ, ਬਟ ਦ ਕਾਈਂਡ ਆਫ ਰੈਕਗਨੀਸ਼ਨ ਦੈਟ ਯੂ ਗਾਟ, ਹੈਡ ਯੂ ਐਵਰ ਐਕਸਪੈਕਟਡ ਦੈਟ ਬਿਫੋਰ? ਯਾ, ਬਿਲਕੁਲ ਵੀ ਨਹੀਂ। ਇਹ ਜਿਹੜੀਆਂ ਵੀ ਚੀਜ਼ਾਂ ਪਿਛਲੇ 2 ਸਾਲਾਂ ਤੋਂ ਹੋਈਆਂ ਨੇ, 2019 ਰੈਪਟਰ ਚੈਂਪੀਅਨਸ਼ਿਪ ਤੋਂ ਹੁਣ ਤੱਕ, ਇਹ ਅਨਹੋਨੀਆਂ ਨੇ। ਮੈਨੂੰ ਤੇ ਹਾਲੇ ਵੀ ਵਿਸ਼ਵਾਸ ਨਹੀਂ ਹੁੰਦਾ। ਇਹ ਮਤਲਬ 2019 ਜਿਸ ਦਿਨ ਅਸੀਂ ਚੈਂਪੀਅਨਸ਼ਿਪ ਜਿੱਤੀ, ਮੈਂ ਓਕਲੈਂਡ ਅਮੈਰੀਕਾ ਵਿੱਚ ਸਾਂ ਐਂਡ ਫਲੋਰ ਦੇ ਸਾਂ, ਔਰ ਉਹਦੇ ਬਾਅਦ ਫਿਰ ਅਗਲੇ 2 ਦਿਨ ਬਾਅਦ ਮੈਨੂੰ ਉਹਨਾਂ ਨੇ ਗ੍ਰੈਂਡ ਮਾਰਸ਼ਲ ਬਣਾਇਆ। ਯੂ ਨੋ, 2.5 million ਵੱਡੀ, ਸਭ ਨਾਲੋਂ ਵੱਡੀ ਪਰੇਡ ਸੀ ਉਹ ਐਨੀ ਸਪੋਰਟਸ ਵਿੱਚ, ਸਭ ਨਾਲੋਂ ਵੱਡੀ ਪਰੇਡ ਦਾ ਮੈਨੂੰ ਗ੍ਰੈਂਡ ਮਾਰਸ਼ਲ ਬਣਵਾਇਆ। ਉਹਦੇ ਬਾਅਦ ਫਿਰ ਮੈਨੂੰ ਉਹਨਾਂ ਨੇ 20 October 2019 ਨੂੰ ਉਹ ਮੁੰਦਰੀ ਦਿੱਤੀ, ਜਿਹੜੀ ਚੈਂਪੀਅਨਸ਼ਿਪ ਮੁੰਦਰੀ ਹੈ। ਔਰ ਉਹਦੇ ਬਾਅਦ ਫਿਰ ਮੈਨੂੰ ਪਹਿਲਾ ਬੰਦਾ ਇਹ ਸਾਰੀ ਦੁਨੀਆ ਵਿੱਚ ਕਿਸੇ ਵੀ ਸਪੋਰਟਸ ਵਿੱਚ ਜਿਹਨੂੰ ਕਿ ਹਾਲ ਆਫ ਫੇਮ ਵਿੱਚ ਆਨਰ ਕੀਤਾ ਗਿਆ ਹੁਣ। ਔਰ ਉਹਦੇ ਬਾਅਦ ਹੁਣ ਇਹ ਮੂਵੀ ਜਿਹੜੀ ਬਣ ਰਹੀ ਹੈ, ਮੈਨੂੰ ਤੇ ਕਈ ਵਾਰ ਵਿਸ਼ਵਾਸ ਨਹੀਂ ਹੁੰਦਾ ਕਿ ਗੁਰੂ ਮਹਾਰਾਜ, ਇਹ ਸਾਰੀ ਗੁਰੂ ਮਹਾਰਾਜ ਦੀ ਦੇਣ ਹੈ। ਔਰ ਐਸੇ ਕਰਕੇ ਇਹ ਸਿਰਫ ਇਹ ਦਸਤਾਰ ਦੀ ਸ਼ਾਨ ਹੈ। ਤੁਸੀਂ ਗੱਲ ਮਾਤਾ ਜੀ ਦੀ ਕੀਤੀ, ਪੂਤਾ ਮਾਤਾ ਕੀ ਅਸੀਸ, ਅਸੀਂ ਬਾਣੀ 'ਚ ਪੜ੍ਹਦੇ ਹਾਂ ਕਿ ਬੜੀ ਬਰਕਤ ਹੁੰਦੀ ਹੈ ਅਸੀਸਾਂ ਦੇ ਵਿੱਚ। ਤੁਹਾਡੇ ਮਾਤਾ ਜੀ ਦੇ ਬਾਰੇ ਜਿਹੜਾ ਤੁਸੀਂ ਦੱਸ ਰਹੇ ਸੀ, ਬਹੁਤ ਇਨਫਲੂਐਂਸ ਹੋਇਆ ਤੁਹਾਨੂੰ ਉਹਨਾਂ ਦੀ ਗੱਲਾਂ ਦਾ, ਅਤੇ ਤੁਸੀਂ ਉਸਨੂੰ ਫੋਲੋ ਕੀਤਾ। ਬਹੁਤ ਸਾਰੇ ਹੋਰ ਵੀ ਲੋਕ ਫੋਲੋ ਉਸਨੂੰ ਸ਼ਾਇਦ ਕਰਦੇ ਹੋਣਗੇ, ਲੇਕਿਨ ਦ ਕਾਇੰਡ ਆਫ ਰੈਕਗਨੇਸ਼ਨ ਦੈਟ ਯੂ ਆਰ ਗੈਟਿੰਗ, ਐਜ਼ ਯੂ ਹੈਵ ਸੈਡ, ਇਟਸ ਈਵਨ ਅਨਬਿਲੀਵੇਬਲ ਟੂ ਯੂ ਆਲਸੋ ਇਨ ਦ ਪਾਸਟ 2 years, ਹਾਓ ਦੈਟ ਫੇਮ ਐਂਡ ਨੇਮ ਹੈਜ਼ ਕਮ। ਵਾਟ ਇਜ਼ ਬਿਹਾਈਂਡ ਦਿਸ? ਵਾਟ ਇਜ਼ ਇਟ ਸਪੈਸ਼ਲ ਇਨ ਯੂ ਦੈਟ ਦੈਟ ਸੁਪਰ ਫੈਨ, ਯੂ ਸਟਾਰਟਡ ਅ ਸੁਪਰ ਫੈਨ ਫਾਊਂਡੇਸ਼ਨ ਆਲਸੋ, ਉਹਦੇ ਬਾਰੇ ਥੋੜ੍ਹਾ ਦੱਸੋ, ਉਹ ਕੀ ਹੈ ਅਤੇ ਕਦੋਂ ਸ਼ੁਰੂ ਕੀਤੀ? ਮੈਂ ਜਿਹੜੀ ਸੁਪਰ ਫੈਨ ਫਾਊਂਡੇਸ਼ਨ, ਕਿਉਂਕਿ ਹਰ ਸਾਲ, ਕਿਉਂਕਿ ਮੈਂ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੀ ਕਹਾਂਗਾ, ਉਹਦੇ ਨਾਲ ਮੈਂ ਸੌਖਾ ਵਾਂ। ਮੈਂ ਪਿਛਲੇ ਕਈ ਸਾਲਾਂ ਤੋਂ ਸੌਖਾ ਵਾਂ,
और फिर मैं अपनी कम्यूनिटी नूं देना चाहता सा क्योंकि मैं समझना कि इफ देयर इज ए हेवन ऑन दिस अर्थ इट्स राइट हियर इन कैनेडा कैनेडा हैज गिवन मी एवरीथिंग इन लाइफ ओके असीं टुटे पुटे 84 विच आए सां ए कैनेडा ने मैनू सारा कुछ बख्शिया है और गुरु महाराज की कृपा है मेरे उत्ते और फिर मैं एक फाउंडेशन शुरू की क्योंकि मैं देखिया कि जो मैं पंजाब गया फरीदकोट में मैं पता चलिया कि कुड़िया ने जड़िया वो 11 साल दिया जो उन्होंने पीरियड शुरू होंगे ने वो स्कूले बंद कर दिंदिया ने ते फिर उन्होंने 13-14 साल की उम्र भी विआह हो जाता है 15-16 साल की उम्र उन्होंने दो बच्चे हो जाते हैं तो गरीबी पैदा करती है तो मैं क्या गरीबी रोकनी है कुड़िया एजुकेट करना है सो फिर मैं अपनी फाउंडेशन दे थ्रू नाल वर्ल्ड विजन दे मिल गए असी फरीदकोट विच 135 वॉशरूम 35 स्कूलों इस बनाए जिथे के हुन कई कुड़ियां हजारा कुड़ियां स्कूल जांदियां ने ओही चीज फिर असी अलवर विच कीती दे हुन असी मतलब 7.5 लाख डॉलर दा उथे प्रोजेक्ट कर चुके हैं फरीदकोट और अलवर विच ते उम्मीद करने हैं कि गुरु चाहणगे ते अगे भी करदे रहांगे क्योंकि मैनू इह बड़ा जरूरी है सारे एजुकेट होन पर कुड़ियां दी एजुकेशन मैनू बड़ी ਮੈਨੂੰ ਦਿਲ ਛੁੰਦੀ ਹੈ ਹੈਗੀ ਵੰਡਰਫੁਲ ਵੰਡਰਫੁਲ ਨਾਵ ਜੀ ਯੂ ਡੋਂਟ ਸੀਮ ਟੂ ਬੀ ਦੈਟ ਯੂ ਹੈਵ ਸਪੈਂਟ 7 ਡੈਕੇਡਸ ਔਨ ਦਿਸ ਪਲੈਨਟ 70 ਸਾਲ ਦੀ ਉਮਰ ਜਿਹੜੀ ਤੁਸੀਂ ਬਿਤਾਈ ਇਹਦਾ ਰਾਜ਼ ਤੁਹਾਡੀ ਚਮਕ ਜਿਹੜੀ ਹੈਗੀ ਚਿਹਰੇ ਦੇ ਉੱਤੇ ਮੁਸਕਰਾਉਣੇ ਰਹਿਣਾ ਹਰ ਕਿਸੇ ਨੂੰ ਬੜੇ ਪਿਆਰ ਨਿਮਾਣੇ ਹੋ ਕੇ ਮਿਲਣਾ ਕੀ ਨੇ ਉਹਦੇ ਰਾਜ਼ ਕੀ ਹੈਗਾ ਹੋਰ ਕੀ ਰਾਜ਼ ਹੈਗਾ ਇਹ ਮੇਰੇ ਮਾਪਿਓ ਨੇ ਮੈਨੂੰ ਦੇਖੋ ਨਾਲੇ ਸਿੱਖੀ ਸਿਖਾਉਂਦੀ ਹੈ ਨਿਮਾਣਾ ਹੋਣਾ ਔਰ ਸਿੱਖੀ ਸਿਖਾਉਂਦੀ ਹੈ ਕਿ ਅਸੀਂ ਸਾਰਿਆਂ ਦੇ ਵਾਸਤੇ ਉਹਨਾਂ ਦੀ ਖੁਸ਼ੀਆਂ ਵਾਸਤੇ ਉਹਨਾਂ ਦੀ ਸਿਹਤਾਂ ਵਾਸਤੇ ਸਾਡੀ ਪਹਿਲੀ ਅਰਦਾਸ ਸਵੇਰੇ ਉੱਠਦਿਆਂ ਸਾਰੀ ਧੰਨ ਧੰਨ ਹੈ ਮੇਰੀ ਸਿੱਖੀ ਜਿਹੜੀ ਸਿਖਾਉਂਦੀ ਹੈ ਕਿ ਬਈ ਤੁਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਹਾਨੇ ਸਰਬਤ ਕਾ ਭਲਾ ਸੋ ਯੂ ਨੋ ਦੈਟਸ ਵਟ ਇਟ ਇਜ਼ ਜਿਹੜੀ ਕਿ ਉਹ ਨਾਲ ਮੈਨੂੰ ਮਤਲਬ ਮੈਂ ਤੁਹਾਨੂੰ ਪਤਾ ਕਿ ਮੈਂ ਆਪਣੇ ਮਾਤਾ ਜੀ ਨੂੰ ਬਚਨ ਦਿੱਤਾ ਹੋਇਆ ਤੇ ਮੇਰਾ ਇੱਕ ਸਲੋਗਨ ਵੀ ਹੈ ਕਿ ਬਈ ਮੈਂ ਮੈਨੂੰ ਲੋਕੀ ਕਹਿੰਦੇ ਨੇ ਤੈਨੂੰ ਨਸ਼ਾ ਵੇ ਨਸ਼ਾ ਤੂੰ ਨਸ਼ਾ ਤੈਨੂੰ ਖੇਲ ਦਾ ਨਸ਼ਾ ਤੇ ਮੇਰੇ ਖਿਆਲ ਸਾਰੇ ਲੋਕੀ ਸੱਚ ਹੀ ਕਹਿੰਦੇ ਨੇ ਠੀਕ ਹੀ ਕਹਿੰਦੇ ਨੇ ਹਾਂ ਮੇਰੇ ਕੋਲ ਮੈਨੂੰ ਨਸ਼ਾ ਹੈ ਮੈਂ ਅਡਿਕਟਿਡ ਹਾਂ ਪਰ ਮੈਂ ਡਰਿੰਕ ਨਹੀਂ ਕਰਦਾ ਸਮੋਕ ਨਹੀਂ ਕਰਦਾ ਔਰ ਵੁਮਨਾਈਜ਼ ਨਹੀਂ ਕਰਦਾ ਮੈਂ ਸਿਰਫ ਰੈਪਟਰਾਈਜ਼ ਕਰਨਾ ਉਹਦਾ ਮੈਨੂੰ ਨਸ਼ਾ ਹੈ ਔਰ ਉਹੀ ਗੇਮ ਜਿਹੜੇ ਮੈਂ ਰੈਪਟਰਾਈਜ਼ ਕਰਨਾ ਉਹਨੂੰ ਮੈਂ ਹੁਣ ਯੂਜ਼ ਕਰ ਰਿਹਾ ਵਾਂ ਦੁਨੀਆ ਨੂੰ ਬਾਸਕਟਬਾਲ ਦੇ ਥਰੂ ਇਕੱਠਾ ਕਰਨ ਦੀ ਦੈਟਸ ਵੰਡਰਫੁਲ ਅ ਲਿਟਲ ਬਿਟ ਅਬਾਊਟ ਯੋਰ ਫੈਮਿਲੀ ਫੈਮਿਲੀ ਵਿੱਚ ਵੀ ਜੀ ਇੰਨਾ ਹੀ ਜਨੂਨ ਹੈ ਪੈਸ਼ਨ ਹੈ ਟੁਵਰਡਸ ਦਿਸ ਸਪੋਰਟ ਨਹੀਂ ਸਿਰਫ ਨਸ਼ਾ ਮੈਨੂੰ ਸ਼ਿਕਾਇਤ ਲਗਾਉਂਦੇ ਸਨ ਤੇ ਮੇਰੀ ਵੋਟੀ ਨੂੰ ਵੀ ਇਹਦਾ ਉਹ ਕਹਿੰਦੀ ਸੀ ਤੁਹਾਨੂੰ ਇਹ ਵੀ ਨਸ਼ਾ ਇੱਕ ਵਾਰ ਗਏ ਦੋ ਵਾਰ ਗਏ ਥੋੜਾ ਜਿਹਾ ਰੋਜ਼ ਗੇਮ ਤੇ ਪਹੁੰਚ ਜਾਂਦੇ ਹੋ ਇੰਨਾ ਪੈਸਾ ਖਰਚਦੇ ਹੋ ਮਤਲਬ ਮੇਰੀ ਮਾਂ ਹੀ ਮੈਨੂੰ ਕਹਿੰਦੀ ਸੀ ਕਹਿੰਦੀ ਨਹੀਂ ਬੱਚੇ ਨੂੰ ਮੇਰੇ ਮੁੰਡੇ ਨੂੰ ਸ਼ੌਂਕ ਹੈ ਜਾਣ ਦਾ ਕਮਾਉਂਦਾ ਮਿਹਨਤ ਕਰਦਾ 100-100 ਘੰਟਾ ਕੰਮ ਕਰਦਾ ਇਹਨੂੰ ਕਰਨ ਦਿਓ ਕੋਈ ਗਲਤ ਕੰਮ ਤਾਂ ਨਹੀਂ ਕਰਦਾ ਨਾ ਸੋ ਇਹਦੇ ਵਿੱਚ ਵੀ ਮੇਰਾ ਇਨਡਾਇਰੈਕਟਲੀ ਮੇਰੀ ਮਾਂ ਦਾ ਹੀ ਮੈਨੂੰ ਅਸੀਸ ਮਿਲੀ ਹੈ ਵਿਦ ਨੇਮ ਐਂਡ ਫੇਮ ਕਮਸ ਅ ਲੋਟ ਆਫ ਚੈਲੰਜ ਆਲਸੋ ਵਿਚ ਯੂ ਹੈਵ ਟੂ ਫੇਸ ਹਾਊ ਹੈਜ਼ ਯੋਰ ਲਾਈਫ ਚੇਂਜਡ ਸਪੈਸ਼ਲੀ ਡੂਰਿੰਗ ਦ ਪਾਸਟ 2 ਇਅਰਸ ਐਂਡ ਫਰਮ ਦੈਟ ਵਾਟ ਵੁੱਡ ਯੂ ਲਾਈਕ ਟੂ ਸ਼ੇਅਰ ਵਿਦ ਅਸ देखो मेरी जिंदगी बड़ी अच्छी रही है पर पिछले 2 सालां विच मैं जिथे भी जाना टोरंटो जाना मिलवाकी जाना न्यूयॉर्क जाना गेमा दे जाना वा जिथे भी जाना मैनू 300-400 बंदा जरूर हर रोज गेम दे फोटो खिचवांदा है लाइन लग जांदी है और मैं समझना के मैनू नहीं लाइन लग रही ए गुरु गोबिंद सिंह जी दित्ती हुई दस्तार नू सलामा हो रही ने प्यार मिल रहा है ਸੋ ਮੈਂ ਤੇ ਸਾਰਿਆਂ ਨੂੰ ਇਹੀ ਕਵਾਂਗਾ ਆਪਣੇ ਭਾਈਚਾਰੇ ਵਿੱਚ ਕਿ ਆਪਣਾ ਜੋ ਤੁਸੀਂ ਸਿੱਖੀ 'ਚ ਪੈਦਾ ਹੋਏ ਹੋ ਤੁਹਾਡੇ ਬਜ਼ੁਰਗਾਂ ਨੇ ਪਤਾ ਨਹੀਂ ਕੀ ਅਰਦਾਸਾਂ ਕੀਤੀਆਂ ਨੇ ਕਿ ਤੁਹਾਨੂੰ ਇਹ ਸਿੱਖੀ ਜਨਮ ਮਿਲਿਆ ਤੇ ਇਹਨੂੰ ਪੂਰਾ ਅੱਛੀ ਤਰ੍ਹਾਂ ਪ੍ਰਾਊਡ ਹੋ ਕੇ ਜੀਓ ਔਰ ਫਿਰਕ ਨਾ ਕਰੋ ਕਿ ਤੁਸੀਂ ਕੀ ਲੱਗਦੇ ਹੋ ਸਗੋਂ ਯੂਜ਼ ਕਰੋ ਆਪਣੀ ਐਡਵਾਂਟੇਜ ਵਿੱਚ ਤੇ ਮੈਨੂੰ ਤੇ ਇਹ ਤੁਸੀਂ ਕਿਸੇ ਜਗ੍ਹਾ ਵੀ ਮੈਂ ਜਾਣਾ ਮੀਟਿੰਗਾਂ ਵਿੱਚ ਗੱਡੀਆਂ ਦੀ ਮੀਟਿੰਗਾਂ ਵਿੱਚ ਤੇ ਸਾਰੇ ਮੇਰੇ ਵੱਲ ਆਟੋਮੈਟਿਕਲੀ ਦੇਖ ਲੈਂਦੇ ਨੇ ਮੈਨੂੰ ਐਡਵਰਟਾਈਜ਼ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈ ਕਿ ਮੈਂ ਸਿੱਖਾਂ ਜਾਂ ਮੈਂ ਨਵਦੀਪ ਪਾਰਟੀਆਂ ਵਾਂ ਸਾਰਿਆਂ ਨੂੰ ਮੇਰੀ ਚੀਜ਼ ਪਛਾਣ ਯਾਦ ਰਹਿੰਦੀ ਹੈ ਇਹ ਤੇ ਗੁਰੂ ਨਾਨਕ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਿਲਕੁਲ ਵਿਦੇਸ਼ ਵਿੱਚ ਹੀ ਫ੍ਰੀ ਐਡਵਰਟਾਈਜ਼ਮੈਂਟ ਦਿੱਤੀ ਹੋਈ ਹੈ ਐਬਸੋਲੂਟਲੀ ਨਾਵ ਜੀ ਵੰਡਰਫੁਲ ਇਟਸ ਅਗੇਨ ਟਾਈਮ ਫॉर ਅ ਸ਼ਾਰਟ ਬ੍ਰੇਕ ਐਂਡ ਇਨ ਦ ਲਾਸਟ ਸੈਗਮੈਂਟ ਆਈ ਲਾਈਕ ਟੂ ਫੋਕਸ ਔਨ ਦ ਫਿਲਮ ਦੈਟ ਇਜ਼ ਬੀਇੰਗ ਰਿਲੀਜ਼ਡ ਔਨ ਇਨ ਦ ਲੋਅਰ ਮੇਨਲੈਂਡ ਸੋ ਛੋਟੀ ਜੀ ਬ੍ਰੇਕ ਤੋਂ ਬਾਅਦ ਵਾਪਸ ਆਨੇ ਜੀ ਤੇ ਇੱਥੋਂ ਹੀ ਲਾਸਟ ਸੈਗਮੈਂਟ ਤੁਹਾਡੇ ਤੋਂ ਗੱਲਬਾਤ ਕਰਕੇ ਹੋਰ ਜਾਣਕਾਰੀ ਲੈਣੇ ਆ
ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਣ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਵੈਨਕਾਸਾ ਟਾਈਲ ਅਤੇ ਸਟੋਨ ਸ਼ੋਰੂਮ ਇੱਕ ਐਸੀ ਥਾਂ ਹੈ ਜਿੱਥੇ ਤੁਹਾਨੂੰ ਹੋਲਸੇਲ ਕੀਮਤਾਂ ਤੇ ਹਰ ਕਿਸਮ ਦੀਆਂ ਟਾਈਲਸ, ਸਟੋਨ, ਮਾਰਬਲ, ਬੈਕਸਪਲੈਸ਼, ਮੋਜ਼ੇਕ ਆਦਿ ਵਾਜਬ ਕੀਮਤਾਂ ਤੇ ਮਿਲ ਸਕਦਾ ਹੈ। ਇਟਾਲੀਅਨ, ਸਪੈਨਿਸ਼, ਚਾਈਨੀਜ਼ ਪੋਰਸਲੇਨ ਜਾਂ ਸਰੈਮਿਕ ਟਾਈਲਸ ਜਾਂ ਮਾਰਬਲ ਸਪੈਸ਼ਲ ਆਰਡਰ ਤੇ ਜਾਂ ਕਲੀਅਰੈਂਸ ਤੇ ਲੈ ਸਕਦੇ ਹੋ। ਮਾਲਕ ਡਾਇਰੈਕਟ ਟਾਈਲਸ ਇੰਪੋਰਟ ਕਰਦੇ ਹਨ, ਜਿਸ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਹੀ ਵਿਜ਼ਿਟ ਕਰੋ 1304284 ਐਵਨਿਊ ਸਰੀ। ਪੰਜਾਬੀ ਹਿੰਦੀ ਵਿੱਚ ਗੱਲ ਕਰਨ ਲਈ ਕਾਲ ਕਰੋ 604-330-7363। ਦੁਬਾਰਾ ਤੋਂ ਜੀ ਆਪ ਸਭ ਦਾ ਨਿੱਘਾ ਸਵਾਗਤ ਕਰ ਰਿਹਾ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਨਵਦੀਪ ਸਿੰਘ ਪਾਟੀਆ ਨਾਲ ਜੋ ਗੱਲਬਾਤ ਚੱਲ ਰਹੀ ਹੈ ਨੈਬ ਪਾਟੀਆ ਨਾਲ, ਉਹਦੇ ਵਿੱਚ ਤੁਹਾਨੂੰ ਵੀ ਸ਼ਾਮਿਲ ਕਰਦੇ ਹਾਂ ਕਿਉਂਕਿ ਹੁਣ ਤੁਹਾਡੇ ਹੀ ਸ਼ਹਿਰ ਇਹ ਜਿਹੜੀ ਮੂਵੀ ਬਣ ਰਹੀ ਹੈ ਇਹਨਾਂ ਦੇ ਉੱਤੇ ਉਸਨੂੰ ਲੈ ਕੇ ਆਏ ਨੇ ਅਤੇ ਉਸ ਬਾਰੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਨੇ। ਸੋ ਨੈਬ ਜੀ ਤੋਂ ਹੋਰ ਜਾਣਕਾਰੀ ਲੈਂਦੇ ਹਾਂ ਕਿ ਇਹ ਫਿਲਮ ਦਾ ਜਿਹੜਾ ਸੁਪਰ ਫੈਨ ਫਿਲਮ ਦ ਸਟੋਰੀ ਆਫ ਨੈਬ ਪਾਟੀਆ ਜਿਹੜੀ ਹੈਗੀ ਹੈ, ਇਹ ਆਈਡੀਆ ਕਿਸ ਤਰ੍ਹਾਂ ਆਇਆ ਅਤੇ ਇਹਦੇ ਵਿੱਚ ਜੋ ਕੁਝ ਹੁਣ ਤੱਕ ਅਸੀਂ ਥੋੜ੍ਹੀ ਜਿਹੀ ਜਿਹਨੂੰ ਕਹਿੰਦੇ ਜੀ ਟ੍ਰੇਲਰ ਦੀਆਂ ਗੱਲਾਂ ਕੀਤੀਆਂ ਨੇ, ਅਜੇ ਤਾਂ ਇਨਡੈਪਥ ਜਦੋਂ ਕੋਈ ਫਿਲਮ ਦੇਖੇਗਾ ਹੋਰ ਜਾਣਕਾਰੀ ਮਿਲੇਗੀ। ਸੋ ਆਈਡੀਆ ਕਿਵੇਂ ਆਇਆ ਅਤੇ ਇਸ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲੇਗਾ ਜੀ? ਇਹ ਮੈਨੂੰ ਨਹੀਂ ਆਈਡੀਆ ਆਇਆ ਜੀ, ਇਹਦੇ ਜੋ ਗੁੱਡ ਕਰਮਾ ਔਰ ਇਹਨਾਂ ਨੇ ਮਿਲ ਗਏ, ਸੋਚਿਆ ਕਿ ਵੀ ਮੇਰੇ ਤੇ ਮੂਵੀ ਬਣਨੀ ਚਾਹੀਦੀ ਹੈ। ਮੈਨੂੰ ਨਹੀਂ ਪਤਾ ਕਿਉਂ ਸੋਚਿਆ, ਮੈਂ ਤੇ ਹਾਲੇ ਤੱਕ ਪਰੇਸ਼ਾਨ ਹਾਂ ਬੜਾ ਕਿ ਇਹ ਮੂਵੀ ਕਿਉਂ ਮੇਰੇ ਤੇ ਬਣੀ ਹੈ। ਤੇ ਪਰ ਐਨੀਵੇ ਇਹ ਮੂਵੀ ਬਣੀ ਹੈ ਤੇ ਹੁਣ ਅਸੀਂ ਵੈਨਕੂਵਰ ਪਹੁੰਚੇ ਹਾਂ, ਵੈਨਕੂਵਰ ਤੋਂ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ। ਵੈਨਕੂਵਰ 20 ਤਰੀਕ ਨਵੰਬਰ ਨੂੰ ਇਹਦਾ ਵੈਨਕੂਵਰ ਪਲੇਅ ਹਾਊਸ ਵਿੱਚ ਇਹਦਾ ਪ੍ਰੀਮੀਅਰ ਹੈ ਔਰ ਇਹਦੀਆਂ ਜਿਹੜੀਆਂ ਟਿਕਟਾਂ ਨੇ ਉਹ ਸਾਰੀਆਂ ਇਨਵਾਈਟ ਦੇ ਨੇ, ਮਤਲਬ ਇਹ ਤੁਸੀਂ ਖਰੀਦ ਨਹੀਂ ਸਕਦੇ, ਇਨਵਾਈਟ ਦੇ ਨੇ। ਤੇ ਮੈਂ ਇੱਥੇ ਅੱਜ ਦਾ ਜਦੋਂ ਦਾ ਸਵੇਰ ਦਾ ਆਇਆ ਮੈਂ ਇੰਨਾ ਉਤਸ਼ਾਹ ਦੇਖਿਆ ਤੇ ਮੈਂ ਆਪਣਾ ਇੱਥੇ ਦੀ ਇੱਕ ਚੈਰਿਟੀ ਕੰਪਨੀ ਹੈ, ਚੈਰਿਟੀ ਹੈ ਕੰਪਨੀ, ਉਹਦਾ ਨਾਂ ਹੈ ਵੀ ਦਾ ਬੈਸਟ, ਉਹ ਇਹ ਕਰ ਰਹੇ ਨੇ ਇਹਨੂੰ ਸਪੋਂਸਰ ਦੇ। ਉਹਨਾਂ ਨੂੰ ਮੈਂ ਕਿਹਾ ਕਿ ਕੁਛ ਹੋਰ ਟਿਕਟਾਂ ਐਲੋਕੇਟ ਕਰੋ ਤੇ ਉਹਨਾਂ ਨੇ ਕੁਛ ਟਿਕਟਾਂ ਐਲੋਕੇਟ ਕਰਨ ਲੱਗੇ ਨੇ ਹੋਰ। ਤੇ ਮੈਂ ਚਾਹਾਂਗਾ ਕਿ superfandoc.com ਦੇ ਜਾ ਕੇ ਉਹ ਆਪਣਾ ਨਾਂ ਭਰਨ, ਰਜਿਸਟਰ ਕਰਾਉਣ ਔਰ ਕੱਲ ਸੈਟਰਡੇ ਨੂੰ ਨਵੰਬਰ 20 ਨੂੰ ਜ਼ਰੂਰ ਪਹੁੰਚਣ ਮੂਵੀ ਨੂੰ ਦੇਖਣ ਵਾਸਤੇ। ਮੇਰਾ ਖਿਆਲ ਹੈ ਇਹ ਸਿਰਫ ਨਾ ਭਾਟੀਆ ਦੀ ਸਟੋਰੀ ਨਹੀਂ ਹੋਏਗੀ, ਇਹ ਜਿੰਨੇ ਵੀ ਮੇਰੇ ਵੀਰ ਉੱਥੇ ਪਹੁੰਚਣਗੇ, ਖਾਸ ਤੌਰ ਤੇ ਜਿਹੜੇ ਛੋਟੇ ਬੱਚੇ ਵੀ ਨੇ 10, 12, 13, 14 ਸਾਲ ਦੇ, ਉਹਨਾਂ ਨੂੰ ਲੱਗੇਗਾ ਇਹ ਤੇ ਸਾਡੀ ਸਟੋਰੀ ਹੈ, ਇਹ ਤੇ ਅਸੀਂ ਕਰਨੇ ਆ ਇਹ ਸਭ ਕੁਛ। ਸੋ ਔਰ ਜਿਹੜੇ ਮਾਪੇ ਪਹਿਲਾਂ ਆਏ ਹੋਏ ਨੇ, 30-40 ਸਾਲ ਪਹਿਲਾਂ ਇਹ ਮੁਲਕ ਵਿੱਚ ਆਏ ਹੋਏ ਨੇ, ਉਹਨਾਂ ਨੂੰ ਵੀ ਲੱਗੇਗਾ ਉਹ ਯਾਰ ਇਹ ਤੇ ਸਾਡੀ ਸਟੋਰੀ ਹੈ। ਸੋ ਮੇਰਾ ਖਿਆਲ ਹੈ ਕਿ ਇਹ ਬੜਾ ਇੰਟਰਸਟਿੰਗ ਹੋਏਗਾ ਔਰ ਮੈਂ ਚਾਹਾਂਗਾ ਕਿ ਜਿੰਨੇ ਮੇਰੇ ਭੈਣਾਂ, ਵੀਰ, ਮਾਤਾਵਾਂ, ਬਜ਼ੁਰਗ ਆ ਸਕਦੇ ਨੇ ਉਹ ਜ਼ਰੂਰ ਆਣ ਔਰ ਮੈਨੂੰ ਆਸ਼ੀਰਵਾਦ ਦੇਣ ਇਹਦੇ ਵਿੱਚ ਔਰ ਮੈਨੂੰ ਅਰਦਾਸ ਵਿੱਚ ਆਪਣੇ ਨਾਲ ਰੱਖਣ। ਔਰ ਬਸ ਮੈਂ ਅਖੀਰ ਵਿੱਚ ਇਹੀ ਕਹਾਂਗਾ ਕਿ ਸਾਰੇ ਔਰ ਜਿਹੜੇ ਨਹੀਂ ਆ ਸਕਣਗੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ December 3 ਨੂੰ ਇਹਦਾ ਟੈਲੀਵਿਜ਼ਨ ਉੱਤੇ 9 ਵਜੇ ਬੜਾ ਵੱਡਾ ਪ੍ਰੀਮੀਅਰ ਹੈ, ਉਹ ਸਾਰੇ ਬੈਠ ਕੇ ਆਪਣੇ ਘਰ ਦੇਖੋ। December 3 ਫਰਾਈਡੇ ਨੂੰ 9 ਵਜੇ ਇਹਦਾ ਪ੍ਰੀਮੀਅਰ ਹੈ, ਸਾਰੇ ਘਰ ਬੈਠ ਕੇ ਚਾਹ ਪੀਓ, ਸਮੋਸੇ ਖਾਓ, ਪੌਪਕੋਰਨ ਕਰੋ, ਨਾਲ ਰੌਣਕ ਮੇਲਾ ਕਰਕੇ ਇਹ ਮੂਵੀ ਜ਼ਰੂਰ ਤੱਕੋ ਕਿਉਂਕਿ ਇਹ ਤੁਹਾਨੂੰ ਆਪਣੀ ਕਈ ਯਾਦਾਂ ਦਿਖਾਏਗੀ। ਓਟਵਾ ਵਿੱਚ ਆਪਣੇ ਪ੍ਰਧਾਨ ਮੰਤਰੀ ਜੀ ਟੂਡੋ ਜੀ ਕਰ ਰਹੇ ਨੇ December 1 ਨੂੰ, ਮੈਨੂੰ ਪਾਰਲੀਮੈਂਟ ਵਿੱਚ ਬੁਲਾਇਆ ਗਿਆ ਵੇ ਔਰ ਉੱਥੇ ਉਹਨਾਂ ਨੇ ਸਟੈਂਡਿੰਗ ਆਰਡਰ ਕਰਨਾ ਔਰ ਨਾਲ ਹੀ ਸ਼ਾਮੀ ਉਹਨਾਂ ਨੇ ਮੂਵੀ ਦਾ ਸ਼ੁਰੂਆਤ ਕਰਨਾ। ਬਹੁਤ ਖੂਬ।
superfandoc.com ਤੇ ਜਾ ਕੇ ਲੋਕ ਰਜਿਸਟਰ ਵੀ ਕਰ ਸਕਦੇ ਨੇ ਤੇ ਇਸ ਵਾਸਤੇ ਟਿਕਟਸ ਵਿਨ ਵੀ ਕਰ ਸਕਦੇ ਹੈਗੇ ਨੇ ਜਿਸ ਤਰ੍ਹਾਂ ਤੁਸੀਂ ਸਭ ਨੂੰ ਨਿਮੰਤਰਣ ਦਿੱਤਾ ਹੈ ਕਿ 3 December ਨੂੰ ਇਹ ਟੀ ਵੀ ਦੇ ਉੱਤੇ ਵੀ ਦੇਖ ਸਕਣਗੇ ਟੈਲੀਵਿਜ਼ਨ ਚੈਨਲ ਕਿਤੇ ਹੋਏਗਾ ਜੀ ਇਸ ਦੇ ਬਾਰੇ ਕੁਝ ਪਤਾ ਹੈ ਕਾਲ ਟੂਡੇ ਫਰੋਮ ਦੈਟ ਲੇਡੀ ਚੰਨੀ ਟੈਨੀਵਲ ਜਲ ਚੈਨਲ ਹੈ ਉਹ ਸੀਬੀਸੀ ਹੈ 9 ਵਜੇ ਕਿਉਂਕਿ ਇਹ ਸੀਬੀਸੀ ਦੀ ਰਾਜਸਥਾਨੀ ਹੈ ਉਹ 9 ਵਜੇ ਫਰਾਈਡੇ ਨੂੰ ਉੱਥੇ ਹੋਏਗਾ ਵੰਡਰਫੁਲ ਵੀ ਵਿਸ਼ ਯੂ ਦ ਬੈਸਟ ਆਫ ਲੱਕ ਬਟ ਬਿਫੋਰ ਆਈ ਅਲਾਉ ਯੂ ਟੂ ਗੋ ਯੂ ਆਰ ਇਨ ਇਨਸਪੀਰੇਸ਼ਨ ਨਾਟ ਓਨਲੀ ਟੂ ਦ ਕਮਿਊਨਿਟੀ ਬਟ ਟੂ ਦ ਯੰਗਸਟਰਸ ਐਸ ਸੱਚ What would be your message to the youngsters? Aaj har ek koi kamyab hona chahta hai and everybody is looking for shortcuts. What is your message especially to the youngsters today? You know, that's a very good question. Aur aajkal loki jaldi jaldi samajhde ne ki assi ameer ho jaiye. Main samajhna ki nahi journey vich tusi journey apni hai enjoy karo. Don't worry. Apna देर हो जाएगी कुछ हो जाएगा अपना एंड समझ लो की एंड करना है और ओदे विच जर्नी नू जल्दी ना करो कोई गलत तरीका ना करो और ऑनेस्टी नाल काम करो मेहनत करो एंड ट्रीट पीपल लाइक यू वांट टू बी ट्रीटेड योरसेल्फ एंड एक होर गल जिहड़ी तुसीं ये टच करती दिल तां नहीं करदा प्रोग्राम दी समाप्ति करिए दिल तां ये करदा तुहाडे नाल गल्लां करदे रहिए क्योंकि तुहाडी गल्लां दे विच कुछ सच्चाई कुछ हकीकत जिंदगी दे तजर्बे वो शामिल ने ना पाटिया जी जिहड़ी तुसीं अमीरी दी गल कीती अज एक बड़ी वड्डी समस्या बन गई साडे लोअर मेनलैंड विच असीं देख रहे कि बहुत सारे साडे नौजवान ड्रग्स गैंग्स विच जा रहे हैगे ने अते तुहाडा ये मैसेज असीं आस करदे हां कि ਉਹਨਾਂ ਤੱਕ ਪਹੁੰਚੇ ਅਤੇ ਉਹ ਜੋ ਜੀਵਨ ਵਿੱਚ ਤੁਸੀਂ ਜੋ ਕੁਛ ਕੀਤਾ ਹੈ ਜਿਸ ਤਰ੍ਹਾਂ ਕਾਮਯਾਬੀ ਤੁਸੀਂ ਹਾਸਿਲ ਕੀਤੀ ਹੈ ਉਹ ਵੀ ਉਹਨਾਂ ਰਾਹਾਂ 'ਤੇ ਤੁਰ ਕੇ ਕਾਮਯਾਬ ਹੋਣ ਸੋ ਬੈਸਟ ਆਫ ਲੱਕ ਐਂਡ ਕੰਗਰੈਚੁਲੇਸ਼ਨਸ ਫਾਰ ਬੀਇੰਗ ਰਿਪ੍ਰੈਜ਼ੈਂਟਿੰਗ ਦ ਕਮਿਊਨਿਟੀ ਐਟ ਸੱਚ ਅ ਲਾਰਜ ਲੈਵਲ ਥੈਂਕ ਯੂ ਐਂਡ ਬੈਸਟ ਵਿਸ਼ਸ ਸਤਿ ਸ਼੍ਰੀ ਅਕਾਲ ਜੀ ਸੋ ਸਭ ਨੂੰ ਬੇਨਤੀ ਕਰਦੇ ਹਾਂ ਜੀ ਕਿ ਜ਼ਰੂਰ ਪਹੁੰਚੋ ਤੁਸੀਂ 20 November ਨੂੰ ਵੈਂਕੂਵਰ ਦੇ ਵਿੱਚ ਜੋ ਤੁਹਾਨੂੰ ਇਹ ਨਿਮੰਤਰਣ ਕਰੇ ਨੇ 21 ਨੂੰ ਉਹਨਾਂ ਨੇ ਦੱਸਿਆ ਵਿਕਟੋਰੀਆ ਵਿੱਚ ਹੈਗਾ ਹੈ ਉਸ ਤੋਂ ਇਲਾਵਾ 3 December ਨੂੰ 9 ਵਜੇ CBC ਦੇ ਉੱਤੇ ਇਹਨਾਂ ਦੀ ਇਹ ਡਾਕੂਮੈਂਟਰੀ ਜੋ ਹੈ ਸਕਰੀਨ ਕੀਤੀ ਜਾਏਗੀ ਸਭ ਨੂੰ ਖੁੱਲ੍ਹਾ ਸੱਦਾ ਹੈ ਅਤੇ ਸਾਨੂੰ ਕਮਿਊਨਿਟੀ ਨੂੰ ਵੀ ਪੂਰਾ ਮਾਣ ਹੈਗਾ ਇਹਨਾਂ ਦੇ ਉੱਤੇ ਇਹ ਸਾਰੀ ਕਮਿਊਨਿਟੀ ਨੂੰ ਅਤੇ ਖਾਸ ਤੌਰ 'ਤੇ ਸਿੱਖੀ ਨੂੰ ਜੋ ਰਿਪ੍ਰੈਜੈਂਟ ਕਰ ਰਹੇ ਨੇ ਜੋ ਬੇਸਿਕ ਪ੍ਰਿੰਸੀਪਲਸ ਨੇ ਉਹਨਾਂ ਨੂੰ ਇਹ ਫੋਲੋ ਕਰਕੇ ਅੱਗੇ ਪ੍ਰੋਪਗੇਟ ਕਰਨੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਆਪ ਸਭ ਦਾ ਧੰਨਵਾਦ ਤੁਹਾਡਾ ਮੇਰਾ ਸਾਥ ਹੋਇਆ ਕਰਦਾ ਹੈ ਮੰਡੇ ਟੂ ਫਰਾਈਡੇ ਸ਼ਾਮ ਦੇ 6 ਵਜੇ ਪੈਸਿਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ ਇਫ ਯੂ ਆਲਸੋ ਵਾਂਟ ਟੂ ਬੀ ਅ ਪਾਰਟ ਆਫ ਦਿਸ ਪ੍ਰੋਗਰਾਮ ਯੂ ਕੈਨ ਕੰਟੈਕਟ ਮੀ ਐਟ 604-603-7255 ਲੈਣਾ ਆ ਗਿਆ ਫਿਰ ਮੁਲਾਕਾਤ ਕਰਾਂਗੇ ਮੈਂ ਗਿਆ ਸੀ ਅੱਜ ਆਇਆ ਸੀ ਮੈਂ ਕਿਹਾ ਯਾਰ ਕੋਈ ਗੱਲ ਬਣਦੀ ਨਹੀਂ ਹੈਗੀ ਸੋ ਇਸ ਸਮੇਂ ਕਮਿਊਨਿਟੀ ਨੂੰ ਲੋੜ ਹੈਗੀ ਹੈ ਸੋ ਯੂ ਗੋ ਫੋਰ